पिंड है जिसने भारत पाकिस्तान जंगा का भी संताप हंडाया। भारत पाकिस्तान के बॉर्डर से बिल्कुल आखिरी पिंड पक्का चिश्ती, अज भी इन पिंड कच्चिया कंधा और कच्चिया कंधा के नाल लगे आरजी दरवाजे। जंगा युद्धा दी मारा असी लोग सहने हैं, तो जड़िया राखवा करना है, जड़ा बच्चों नौकरियां मिलनिया चाहिए सन वो पिछले लोग लै जाते हैं। पैंठ से कत्तर के जड़े से उदो साडे लोग सिर्फ और सिर्फ जान बचा के निकले से, साजो समान साडा सारा पाकिस्तान वाले लुट के लै गए से। जड़ा पिछे तुसी ड्रेन देखोगे इतों तक पाकिस्तान आ जाता सी, इतों साडे वो दरख्त तक नहीं सी छड़दे, इट्टां वगैरह सब कुछ पुट के लै जाते। असी हर बार एक उम्मीद के उपर जीने, आने वाला समा साढ़े लिए चंगा होगी। मैं सरपंच पंचायत आपके हालात चंगे करके पिंड के कर काम तो मैं कराया ने पिंड सारिया गलियां नालियां बनवाई। वो किधर गई हूँ? नहीं नहीं तुम दसो सारा पिंड दस रहा भी दसो जी। थोड़ा टीचर जी समझा था उन्होंने पक्कियां सड़क बनाईया जी बजरी दियां खड़ी है, पूछ लो एक भी कच्ची हो बैठने नाल अफसर भी खाने होंगे, सारे रल के खाने होंगे। कोई भी अफसर कोई तो कोई काम नहीं करता, जितने मर्जी चला जाए अफसर को चला जाए, उन्हें पहले आपका हिस्सा मंगना। पेचा पंचायतों का कारवां इस वेले भारत पाकिस्तान के बॉर्डर से बिल्कुल आखिरी पिंड पक्का चिश्ती पहुंच गया। पक्का चिश्ती ये वो पिंड है जिसने भारत पाकिस्तान जंगा का भी संताप हंडाया, क्योंकि बिल्कुल आखिरी पिंड है। तो तुहानूं अगर कैमरे की नज़र नाल ही दिखाउण दी कोशिश करिए, इस वेले मैं तो बड़ा भली भांत स्पष्ट देख पा रहा कि इत्थों महज 3 किलोमीटर दूर पाकिस्तान का बॉर्डर शुरू हो जाता। सामने तुसीं जिहड़े आ दरख्त देख रहे हो, ये जिहड़ी बॉर्डर है जिहड़ी फेंसिंग है उहदे नाल लगदी इत्थे सुलेमान की चौंकी जिहड़ी बनाई गई है, जिहनूं सादकी बॉर्डर असीं कह दिंदे आ, तां इत्थे उह पोस्ट है और ये आखिरी पिंड है जिसने संताप हो गया इस बॉर्डर का। तो बॉर्डर के पिंड के हालात की ने, इत्थे सरपंच चुन वेले लोग की कुछ सोचते हैं, इत्थे पंचायती चोणां का माहौल की है, वह तस्वीर तुहानूं दिखाउण की कोशिश करते हैं। हालांकि क्योंकि बॉर्डर का पिंड है तो इस इलाके साफ तौर पर, क्योंकि जदों भी कितें माहौल खराब हुंदा या दो देशों के विच तकरार पैदा हुंदी है तो सब तो पहला उजाड़ा इन्हां पिंडां दा ही हुंदा। तां ऐसे दे विच हुण बेशक कुछ पक्के घर या पक्कियां इमारतां नज़र आउण लग गईआं, पहला ज़्यादातर जिवें पिछे तुसीं देख रहे हो कच्चियां कंधां, अज्ज भी इन्हां पिंडां च कच्चियां कंधां और कच्चियां कंधां दे नाल लगे आरजी दरवाजे तुहानूं अज्ज भी नज़र आउणगे। आ साफ तौर पर तुसीं देख लो, ये तो नज़र आ रहे हैं। तो ये पिंड ने बॉर्डर दे पक्का चिश्ती पिंड है, तो पंचायती चोणां नूं लैके इन्हां पिंडां दे विच होण वाली चर्चा किदां दी हुंदी है, क्योंकि जिहड़े विकास काफ़ी हो चुका जिन्हां पिंडां दा उत्थों दे मुद्दे होर हुंदे ने, पर इन्हां पिंडां दे जिहड़े मुढ़लियां सहूलतां तों वांझे ने उन्हां पिंडां दे विच आखिर चर्चा किस तरह की हुंदी है। तो इत्थे पिंड दे लोग इस वेले मौजूद ने साडे नाल, इन्हां लोकां दे नाल चर्चा करांगे। एक सत्त कह लईए पिंड दी जिथे कुछ लोग इकट्ठे हुंदे ने उत्थे असी इस वेले मौजूद हाँ। तो बाई जी तो पहले शुरुआत कर लें, बाई जी जिदा मैं शुरुआत की तुसी गल सुनी रहे क्यों नहीं बैठे रहो जिवें तुसी सुनी रहे सी, किस तरह के हालात ने बॉर्डर दे इस आखिरी पिंड दे? सारिआं नूं सत श्री अकाल जी आइआं नूं, मैं जसप्रीत सिंह पिंड पक्का चिश्ती तों। सर असी हर वार एक उम्मीद के उपर जीने कि आउण वाला समा साडे लई चंगा होऊगा, जिहड़ा कोई साडे लई एम पी एम एल ए सरपंच आ रहा है वह साडे लई कोई नवीं सुगात लैके आऊगा, साडे पिंड का सुधार होगा। पर मैं तो चाहना भी ज़्यादा पिंडां दा ही पंजाब दे ये हाल है, पर साडे जिहड़े बॉर्डर दे पट्टी दे पिंड ने इन्हां वास्ते खास तौर पर असीं कहने आ कि साडा बिल्कुल ही किसी तरह का भी विकास नहीं है जी इत्थे। अच्छा, वैसे मुढ़ले तौर पर तुसीं होर पिंडां च भी जांदे हो, पंजाब च भी घूमदे हो, पंजाब की एक तस्वीर वह आ जिहड़ी चमचमाउंदा पंजाब भी दिखदा, जिहनूं लोकां दा सुपना है कि असीं पंजाब च जाके आउणा, ते एक पंजाब का हिस्सा यह भी है। किन्नियां कि इत्थे दिक्कतां ने जां बॉर्डर दे नाल किन्नियां कि परेशानियां, किस तरह के हालात, असल दे विच इत्थे जिउणा किन्ना कि सौखा है ते किन्ना कि चुनौतियां भरिया? सर असीं
ਜਿਹੜਾ ਬਾਰਡਰ ਦੀ ਵਜ੍ਹਾ ਨਾਲ ਬਹੁਤ ਵਾਰੀ ਸੰਤਾਪ ਹੰਡਾਇਆ, ਬੜੀ ਵਾਰੀ ਸਾਡਾ ਪਿੰਡ ਉੱਜੜਿਆ, ਕਦੇ ਅਸੀਂ ਪਾਣੀ ਦੀ ਮਾਰ ਹੇਠੇ ਤੇ ਹੜ੍ਹ ਵੀ ਬਹੁਤ ਜ਼ਿਆਦਾ ਆਉਂਦੇ ਨੇ ਅਤੇ ਕਈ ਵਾਰ ਸਾਡਾ ਸਮਾਨ ਚੁੱਕਿਆ ਜਾਂਦਾ ਹੈ। ਸਾਡਾ ਇੱਥੇ ਜਿਹੜਾ ਸਮਾਨ ਲੋਕ 20 ਸਾਲ ਹੰਡਾਉਂਦੇ ਨੇ, ਸਾਡਾ ਉਹੀ ਸਮਾਨ ਇੱਥੇ 2-4 ਸਾਲ ਹੀ ਚੱਲਦਾ, ਚੁੱਕ ਧਰ ਦੇ ਵਿੱਚ ਹੀ ਟੁੱਟ ਜਾਂਦਾ। ਸਾਡੇ ਲਈ ਇਹ ਬਹੁਤ ਵੱਡਾ ਸੰਤਾਪ ਹੈ। ਸਰਕਾਰਾਂ ਨੇ ਸਾਡੇ ਵੱਲ ਕਦੇ ਧਿਆਨ ਨਹੀਂ ਦਿੱਤਾ। ਜਿਹੜੀ ਸਾਡੀ ਇੱਕ ਬਾਰਡਰ ਪੱਟੀ ਲਾਣੀ ਗਈ ਸੀ ਕਿ 7 ਕਿਲੋਮੀਟਰ ਦੇ ਵਿੱਚ, ਉਹਨੂੰ ਵਧਾ ਕੇ ਇਹਨਾਂ ਨੇ 21 ਕਿਲੋਮੀਟਰ 25 ਕਿਲੋਮੀਟਰ ਕਰ ਦਿੱਤਾ। ਜੰਗਾਂ ਯੁੱਧਾਂ ਦੀਆਂ ਮਾਰਾਂ ਅਸੀਂ ਲੋਕ ਸਹਿੰਦੇ ਹਾਂ ਅਤੇ ਜਿਹੜੀਆਂ ਰਾਖਵਾਂ ਕਰਨਾ, ਜਿਹੜਾ ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਚਾਹੁੰਦੀਆਂ ਸਨ, ਉਹ ਪਿਛਲੇ ਲੋਕ ਲੈ ਜਾਂਦੇ ਨੇ। ਇਸ ਲਈ ਸਾਡੇ 'ਤੇ ਹਰ ਵਾਰੀ ਜਿਹੜਾ ਨਾ ਉਹ ਸਾਡੇ ਨਾਲ ਦੁਰਵਿਵਹਾਰ ਕੀਤਾ ਜਾਂਦਾ। ਸਰਕਾਰ ਵੀ ਕਦੇ ਇਹਨਾਂ ਪਿੰਡਾਂ ਵੱਲ ਝਾਂਤ ਨਹੀਂ ਮਾਰਦੀ। ਅੱਛਾ, 65 ਵਾਲੀ ਜੰਗ ਵੇਲੇ ਕੀ ਤਸਵੀਰ ਸੀ ਇੱਥੇ? ਤੁਸੀਂ ਬਜ਼ੁਰਗਾਂ ਤੋਂ ਵੀ ਸੁਣਦੇ ਰਹੇ ਹੋਵੋਗੇ, ਤੁਸੀਂ ਵੀ ਥੋੜ੍ਹਾ ਬਹੁਤਾ ਉਸ ਵੇਲੇ ਤੁਹਾਨੂੰ ਯਾਦ ਹੋਣਾ, ਕੀ ਹਾਲਾਤ ਸੀ ਇਹ ਪਿੰਡ ਜਦੋਂ ਉਸ ਵੇਲੇ ਮਾਰਚ ਆਏ ਅਤੇ ਇੱਥੇ ਕੀ ਕੁਝ ਹਾਲਾਤ ਸੀ? ਸਰ, ਹਾਲਾਤ 65 ਤੇ 71 ਦੇ ਜਿਹੜੇ ਸੀਗੇ, ਉਦੋਂ ਸਾਡੇ ਲੋਕ ਸਿਰਫ ਔਰ ਸਿਰਫ ਜਾਨ ਬਚਾ ਕੇ ਨਿਕਲੇ ਸੀਗੇ। ਸਾਜੋ ਸਮਾਨ ਸਾਡਾ ਸਾਰਾ ਪਾਕਿਸਤਾਨ ਵਾਲੇ ਲੁੱਟ ਕੇ ਲੈ ਗਏ ਸੀ। ਆ ਜਿਹੜਾ ਪਿੱਛੇ ਤੁਸੀਂ ਡਰੇਨ ਦੇਖੋਗੇ, ਇੱਥੋਂ ਤੱਕ ਪਾਕਿਸਤਾਨ ਆ ਜਾਂਦਾ ਸੀਗਾ, ਘੇਰਾ ਪੈ ਜਾਂਦਾ ਸੀ ਤੁਹਾਡੇ ਪਿੰਡ 'ਚ। ਪਾਕਿਸਤਾਨ ਆ ਗਿਆ ਜੀ, ਬਿਲਕੁਲ ਪੂਰਾ ਹਾਵੀ ਹੋ ਕੇ ਇੱਥੋਂ ਸਾਡੇ ਉਹ ਦਰਖਤ ਤੱਕ ਨਹੀਂ ਸੀ ਛੱਡਦੇ, ਇੱਟਾਂ ਵਗੈਰਾ ਸਭ ਕੁਝ ਪੁੱਟ ਕੇ ਲੈ ਜਾਂਦੇ ਸੀਗੇ। ਇਹ ਬਹੁਤ ਵੱਡਾ ਸੰਤਾਪ ਸੀ ਸਾਡੇ ਲਈ, ਪਰ ਸਾਨੂੰ ਕੋਈ ਕਦੇ ਵਿਸ਼ੇਸ਼ ਪੈਕੇਜ ਨਹੀਂ ਮਿਲਿਆ ਗੌਰਮੈਂਟ ਦੇ ਵੱਲੋਂ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਹਨਾਂ ਪਿੰਡਾਂ ਵੱਲੇ, ਬਾਰਡਰ ਪੱਟੀ ਦੇ ਜਿਹੜੇ ਪਿੰਡ ਹੈ ਸੰਤਾਪ ਹੰਡਾਰੇ, ਇਹਨਾਂ ਵੱਲੇ ਖਾਸ ਤੌਰ 'ਤੇ ਧਿਆਨ ਦੇਵੇ। ਹੁਣ ਤੁਸੀਂ ਸਵਾਲ ਕੀਤਾ ਸੀ ਕਿ ਆਉਣ ਵਾਲੇ ਸਰਪੰਚੀ ਇਲੈਕਸ਼ਨ ਹੈ ਜਿਹੜੇ, ਪੰਚਾਇਤ ਦੇ ਇਲੈਕਸ਼ਨ ਹੈ, ਇਹਨਾਂ ਵਾਸਤੇ ਕੀ ਕੀਤਾ ਜਾਵੇ? ਅਸੀਂ ਇੱਕ ਉਮੀਦ ਦੇ ਨਾਲ ਜਿਉਂਦੇ ਹਾਂ ਹਰ ਵਾਰ, ਅਤੇ ਹਰ ਵਾਰ ਜਿਹੜਾ ਮੈਂਬਰ ਸਰਪੰਚ ਬਣਦਾ ਸਿਰਫ ਔਰ ਸਿਰਫ ਪਤਾ ਨਹੀਂ ਕਿਹੜੀ ਕਰਪਸ਼ਨ ਦੇ ਵਿੱਚ ਘਿਰ ਜਾਂਦੇ ਆ। ਸਾਡੇ ਪਿੰਡ ਦੇ ਜੇ ਤੁਸੀਂ ਕੱਲ੍ਹ ਤੁਸੀਂ ਆਉਂਦੇ ਤਾਂ ਇੱਥੇ ਇੰਨਾ ਕੁ ਗੰਦਾ ਪਾਣੀ ਖੜ੍ਹਾ ਸੀਗਾ। ਬਹੁਤ ਬੁਰਾ ਹਾਲ ਹੈ ਜੀ ਪਿੰਡ ਦਾ, ਵਿਕਾਸ ਬਿਲਕੁਲ ਨਹੀਂ ਕਿਸੇ ਤਰ੍ਹਾਂ ਦਾ। ਚਲੋ ਸਾਰਿਆਂ ਨਾਲ ਗੱਲਬਾਤ ਕਰਦੇ ਹਾਂ, ਇੱਧਰ ਵੀ ਵੀਰ ਹੋਣੀ ਬੈਠੇ ਨੇ ਕਾਫੀ, ਇੱਧਰ ਵੀ ਖੜੇ ਨੇ, ਹੌਲੀ ਹੌਲੀ ਕਰਕੇ ਸਾਰਿਆਂ ਦੇ ਮਨ ਦੇ ਵਲਵਲੇ ਜਿਹੜੇ ਆ ਉਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ ਬੈਠੇ ਨੇ, ਬਾਈ ਤੁਹਾਡਾ ਕੀ ਨਾਮ? ਪਰਵਿੰਦਰ ਸਿੰਘ ਜੀ। ਪਿੰਡ ਦੇ ਹਾਲਾਤ ਕੀ ਨੇ? ਹਾਲਾਤ ਤਾਂ ਮਾੜੇ ਜੀ, ਵਿਕਾਸ। ਪਿੱਛੋਂ ਆਵਾਜ਼ ਆਈ ਹੈ, ਕਹਿੰਦੇ ਮੈਂਬਰ ਪੰਚਾਇਤ ਵੀ ਹੋ ਤੁਸੀਂ? ਹਾਂਜੀ। ਮੌਜੂਦਾ? ਹਾਂਜੀ। ਹੁਣੇ ਤੁਸੀਂ ਕਹੇ ਨੇ ਹਾਲਾਤ ਮਾੜੇ, ਫਿਰ ਠੀਕ ਕਿਹਨੇ ਕਰਨੇ ਆ? ਪੰਚਾਇਤ ਨੇ ਕਰਨੇ ਆ, ਮੈਂਬਰ ਨੇ ਕਰਨੇ ਆ, ਸਰਪੰਚ ਨੇ ਕਰਨੇ ਆ, ਦੱਸੋ। ਹੁਣ ਜਿਹੜਾ ਫਿਰ ਸਰਪੰਚ ਕਈ ਆਖੇ ਨੇ ਲੱਗਣ, ਫਿਰ ਉਹਨਾਂ ਨੇ ਕੀ ਕਰੀ, ਮੈਂਬਰ ਕੀ ਕਰ ਕੱਲਾ? ਮੈਂ ਕਿਹਾ ਸਰਪੰਚ ਪੰਚਾਇਤ ਆਪਦੇ ਹਾਲਾਤ ਚੰਗੇ ਕਰਨ ਕੇ ਪਿੰਡ ਦੇ ਕਰਨ, ਦੱਸੋ ਕੀ ਜਾਂਦੇ ਆ? ਇਹਨੂੰ ਕੀ ਕਹਿਣਾ, ਬਾਕੀ ਆਪਾਂ ਕਿਹੜਾ ਵਿੱਚੋਂ ਵੀ ਸਰਪੰਚ ਕੋਈ ਖਾਧਾ ਜਾਂ ਪੀਤਾ ਜਾਂ ਕੀਤਾ। ਪੈਸੇ ਪੂਸੇ ਆਏ ਸੀਗੇ ਫੰਡ ਨੂੰ? ਹਾਂ, ਫੰਡ ਵੀ ਆਇਆ ਸੀ ਸਾਡੀ ਪੰਚਾਇਤ ਦੇ ਪੈਲੀ ਹੈਗੀ ਏ, ਉਹਦੇ ਵੀ ਸਾਡੇ ਪੈਸੇ ਵਾਹ ਬਣ ਜਾਂਦੇ। ਲਾਇਆ ਕਿੱਥੇ ਸੀ ਫਿਰ ਉਹ ਫੰਡ? ਸਰਪੰਚ ਸਾਹਿਬ ਜਾਂਦੇ ਆ, ਅੱਜ ਵੀ ਅੱਛਾ ਨਵਾਂ ਠੱਲਿਆ। ਹਾਂਜੀ, ਬਸ ਪਿੰਡ ਚ ਲੱਗੇ ਹੀ ਨੇ ਕੁਛ ਨਾ ਕੁਛ ਤਾਂ, ਪੈਸੇ ਤਾਂ ਲੱਗੇ ਆ ਕੁਛ ਨਾ ਕੁਛ। ਹਾਂਜੀ, ਸਾਰੇ ਨੀ ਲੱਗੇ, ਸਾਰੇ ਤਾਂ ਨੀ ਲੱਗੇ ਹੋਣੇ। ਚੱਲ ਕੁਛ ਖਾਲੀ ਵੇਖੋ ਤੁਸੀਂ, ਸਫਾ ਵੇਖ ਲੋ, ਖਾਲੀਆਂ ਵੇਖੋ, ਪਾਣੀ ਬੋਕਰ ਮਾਰਨ ਦੀ ਲੋੜ ਹੀ ਨੀ ਪੈਂਦੀ ਜੀ, ਪਾਣੀ ਆਪੇ ਤੁਰ ਜਾਂਦਾ। ਇੰਨਾ ਵਿਕਾਸ ਸਾਡੇ ਸਰਪੰਚ ਸਾਹਿਬ ਨੇ ਕੀਤਾ ਨਾ, ਪੁਰਾਣੇ ਨੇ, ਪੁੱਛਣ ਦੀ ਲੋੜ ਹੀ ਨੀ ਪੈਂਦੀ ਤੁਹਾਨੂੰ ਆਪੇ। ਸਰਪੰਚ ਸਾਹਿਬ ਤੋਂ ਕਾਫੀ ਨਾਰਾਜ਼ ਨਜ਼ਰ ਆ ਰਹੇ ਆ, ਇੱਧਰ ਆਓ ਜੀ। ਸੋ ਸਾਹਿਬ ਇੱਧਰ ਵੀ ਜਿਹੜੇ ਬੈਠੇ ਨੇ ਨਾ, ਕਹਿੰਦੇ ਇਹ ਵੀ ਪਹਿਲਾਂ ਸਰਪੰਚ ਰਹੇ ਨੇ, ਅੱਜ ਥੋੜਾ ਜਿਹਾ ਨਾ ਮੂੰਹ ਪਤਾ ਨਹੀਂ ਢਿੱਲਾ ਜਿਹਾ ਲੱਗਦਾ ਇਹਨਾਂ ਦਾ, ਸਿਹਤ ਢਿੱਲੀ ਹੈ ਕੀ ਚੱਕਰ ਹੈ? ਸਿਹਤ ਢਿੱਲੀ ਆ, ਵੈਸੇ ਤਾਂ ਕਾਇਮ ਹੈ। ਸਰਪੰਚ ਸਾਹਿਬ ਤੁਸੀਂ ਵੀ ਪਹਿਲਾਂ ਦੇ ਸਰਪੰਚ ਰਹੇ ਹੋ, ਕਿੰਨੇ ਕੰਮ ਕੁੰਮ ਕਰਾਏ ਸੀ? ਕੰਮ ਤਾਂ ਮੈਂ ਕਰਾਇਆ ਨੇ ਪਿੰਡ ਦੇ ਵਿੱਚ, ਸਾਰੀਆਂ ਗਲੀਆਂ ਨਾਲੀਆਂ ਬਣਵਾਈਆਂ ਸੀ। ਹਾਂ, ਉਹ ਕਿੱਧਰ ਗਈਆਂ ਹੁਣ? ਕਲੋਨੀ ਹੈਗੀ ਆ ਪੱਕੀ ਆ ਜੀ, ਅਜੇ ਇਸ ਤੇ ਮੌਜੂਦਾ ਖੜੀਆਂ ਨੇ। ਇੱਕ ਸਿਰ ਪਾ ਇਹਦੇ ਪਾਈਪ ਲਾਈਨ ਜੀ, ਸਰਪੰਚ ਇਸ ਵਾਰੀ ਉਹ ਫਟੀ ਰਹਿੰਦੀ ਹੈ, ਉਹਦੇ ਚੱਕਰਾਂ ਵਿੱਚ ਹੀ ਸਾਰਾ ਪਿੰਡ ਲੱਗਾ ਫਿਰਦਾ ਜੀ। ਤੁਸੀਂ ਆਪਦੇ ਲੋਕ ਕਰਾਤਾ ਹੀ ਕੰਮ? ਹਾਂ, ਕੰਮ ਕਿੰਨਾ ਕੁ ਫੰਡ ਆ ਜੀ? ਇਹਨਾਂ ਨੇ ਜੀ, ਇਹ ਉਸ ਤੋਂ ਪਹਿਲਾਂ ਦੇ ਸੀਗੇ ਜਿਹੜੇ ਸਰਪੰਚ ਹੁਣ ਗਏ ਨੇ ਜਗਦੀਸ਼ ਜੀ। ਉਹ ਤੋਂ ਪਹਿਲਾਂ ਵੀ ਤਾਂ ਕੰਮ ਹੁੰਦੇ ਸੀ, ਉਹ ਕਰਵਾਏ ਇਹਨਾਂ ਨੇ? ਨਹੀਂ, ਉਹ ਤੁਸੀਂ ਪੁੱਛੋ, ਬੈਠੇ ਨੇ ਕੋਈ ਤੁਹਾਡੇ ਕੋਲ ਹੀ ਬੈਠੇ, ਮੂੰਹ ਤੇ ਦੱਸ ਦਿਓ। ਨਹੀਂ ਨਹੀਂ, ਤੁਸੀਂ ਦੱਸੋ, ਸਾਰਾ ਪਿੰਡ ਦੱਸ ਰਿਹਾ ਵੀ ਕਿੰਨਾ ਦੱਸੋ ਜੀ। ਇਹ ਤਾਂ ਹੁਣ ਤੁਹਾਨੂੰ ਟੀਚਰ ਜੀ ਸਮਝਾਤਾ ਉਹਨਾਂ ਨੇ। ਕਲੋਨੀ 'ਚ ਮੈਂ ਸਾਰੀਆਂ ਪੱਕੀਆਂ ਸੜਕਾਂ ਬਣਾਈਆਂ ਜੀ, ਬਜਰੀ ਦੀਆਂ। ਕਿੱਧਰ ਗਈਆਂ ਹੈਗੀਆਂ? ਖੜੀ ਪੁੱਛ ਲਓ ਜੀ, ਇੱਕ ਵੀ ਕੱਚੀ ਹੋਵੇ ਤਾਂ ਆ ਬੈਠੇ ਨੇ ਆ ਕਲੋਨੀ ਦੇ ਪੁਛਲ ਸਰਦਾਰ ਆ ਜਿਹੜੇ ਖੜੇ ਨੇ। ਹਾਂ ਹਾਂ, ਨਹੀਂ ਸੜਕਾਂ ਬਣਾਈਆਂ ਤਾਂ ਜੀ। ਚਲੋ 5 ਕੰਮ ਗਣਾ ਦਿਓ, ਕੀ ਕੀ ਕਰਾਏ ਤੁਸੀਂ ਆਪਦੇ ਵੇਲੇ? ਸੜਕਾਂ ਸਾਰੇ ਪਿੰਡ ਦੀਆਂ ਬਣਾਈਆਂ ਨੇ, ਪਿੰਡ ਵਿੱਚ ਬਣਾਈਆਂ ਨੇ, ਡਾਣੀਆਂ ਵਿੱਚ ਵੀ ਬਣਾਈਆਂ ਨੇ ਜੀ। ਮੇਰੇ ਕੋਲ 15 ਲੱਖ ਸਾਰੀ ਗ੍ਰਾਂਟ ਆਈ ਸੀ ਜੀ। ਅੱਛਾ, 5 ਸਾਲਾਂ 'ਚ ਉਹ ਹੀ ਮੈਂ ਲਾਈ ਸੀ ਜੀ। ਅੱਛਾ, ਹੁਣ 5 ਪੰਚਾਇਤੀ ਬੋਰ ਕਰਾਏ ਸੀ ਵੱਡੇ, ਉਹ ਚਾਲੂ ਕਰਾਏ ਸੀ ਕਨੈਕਸ਼ਨ ਜੀ। ਬਾਰਡਰ ਦਾ ਕਿੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ? ਤੁਸੀਂ ਸਰਪੰਚ ਰਹੇ ਹੋ ਤਾਂ ਪ੍ਰਸ਼ਾਸਨ ਨਾਲ ਜਾਏ ਗੱਲਬਾਤ ਕਰਦੇ ਸੀ ਬਾਰਡਰ ਬਾਰੇ?
हां जी करदे सी साडे आउण वाले समय च पहला भी कड़े बच्चे हैगे सी वड्डे वडेरे हैगे सी जे जंगा च ही लड़दे रह गए ऐसू 6 महीने बाद साल बाद कोई बीएसवी तंग करदी सी ओतू एमएल भी कोनी साडा फायदा सोचदे सी। अच्छा तुहाडीआं जमीनां उधर हैगीआं पार? हां जमीनां हैगीआं ने पार जी। तू किवें जाणे वाई वी करन फिर उधर पार हैगीआं ने? ओ असी आइडेंटिटी कार्ड बनाए होए ने जी। आइडेंटिटी कार्ड हैगा जी किसे कोले? जेब च हैगा? हैगा तां कार्ड जां दिखा दिओ तां ਬਾਈ ਜੀ ਖੜੇ। ਬਾਈ ਜੀ ਸਰਪੰਚ ਸਾਹਿਬ ਤਾਂ ਕਹਿੰਦੇ ਮੈਂ ਤਾਂ ਬਹੁਤ ਕੰਮ ਕਰਾਇਆ ਸੀ ਹਾਲਾਂਕਿ ਪਹਿਲਾਂ ਸੀ ਕੰਮ ਇਹਨਾਂ ਸੀ ਕਲੋਨੀ ਦੇ ਕੀਤੇ ਨੇ ਸੜਕਾਂ ਬਣਾਈਆਂ ਨੇ ਵਾਟਰ ਬਾਕਸ ਦਾ ਵੀ ਕੰਮ ਕਰਾਇਆ ਜਿਹੜੇ ਪਾਈਪ ਲਾਈਨ ਪਹਿਲਾਂ ਪਾਈ ਇਹਨਾਂ ਨੇ ਕੰਮ ਇਹਨਾਂ ਕੀਤੇ ਉਦੋਂ। ਅੱਛਾ ਉਦੋਂ ਕੀ ਉਸ ਤੋਂ ਬਾਅਦ ਦੂਸਰੇ ਸਰਪੰਚ ਬਣੇ ਨੇ ਇਹ ਲਗਾਤਾਰ ਕੰਮ ਤਾਂ ਕਰਦੇ ਜੀ ਸਾਰੇ ਜਿੰਨੇ ਜੋਗਾ ਹੁੰਦੇ ਕਰਦੇ ਨੇ। ਹਾਂ ਤਾਂ ਲਓ ਜੀ ਇੱਕ ਇਧਰ ਨੌਜਵਾਨ ਖੜੇ ਨੇ ਆ ਜਾ ਵੀ ਰਾਜੋ ਸੁਖਦੀਪ ਸਿੰਘ ਪਿੱਛੋਂ ਆਵਾਜ਼ ਆ ਜਾਂਦੀ ਆਪੇ ਦੱਸ ਦਿੰਦੇ ਆ ਤੇ ਕਹਿੰਦੇ ਵੀ ਇਹ ਵੀਰ ਹੁਣ ਸਰਪੰਚ ਬਣਨਾ ਚਾਹੁੰਦਾ ਤਾਂ ਸਰਪੰਚ ਪਹਿਲਾਂ ਵਾਲਾ ਇੱਧਰ ਬੈਠਾ ਜੀ ਜਿਹੜਾ ਇੱਥੇ ਹੈ ਨਹੀਂ ਉਹਨੂੰ ਲਾਂਭੇ ਦੇਈ ਜਾਂਦੇ ਆ ਤੇ ਹੁਣ ਐਸੇ ਮਾਹੌਲ 'ਚ ਇੱਕ ਨੌਜਵਾਨ ਸਰਪੰਚੀ ਵਾਲੇ ਮੈਦਾਨ 'ਚ ਕੁੱਦਣ ਦੀ ਤਿਆਰੀ 'ਚ ਹੈ। ਬਣਦੇ ਆ ਸਰਪੰਚ ਲੋਕਾਂ ਦੇ ਸਹਿਯੋਗ ਨਾਲ ਸਰਪੰਚ ਬਣ ਕੇ ਪਿੰਡ ਦਾ ਵਿਕਾਸ ਸਭ ਕਰਨ ਦੀ ਤਿਆਰੀ ਹੈ। ਬਾਕੀ ਦੁਨੀਆ ਵੇਖੋ ਕੀ ਆਪਣੇ ਹੱਕ 'ਚ ਆਉਂਦੀ ਆ ਕੀ ਵਿਚਾਰ ਹੈ ਦੁਨੀਆ। ਅੱਛਾ ਸਿਆਸਤ ਕਿੰਨੀ ਕੁ ਭਾਰੀ ਆ ਪਿੰਡ ਦੇ ਵਿੱਚ? ਕੋਈ ਸਿਆਸਤ ਨਹੀਂ ਸਾਡਾ ਪਿੰਡ ਕਿਸੇ ਵੀ ਪਾਰਟੀ ਤੋਂ ਬਿਲੋਂਗ ਨਹੀਂ ਕਰਦਾ। ਤੁਸੀਂ ਕਿਸੇ ਪਾਰਟੀ ਨਾਲ ਜੁੜੇ? ਮੈਂ ਵੈਸੇ ਆਮ ਆਦਮੀ ਪਾਰਟੀ ਨਾਲ ਜੁੜਿਆ ਮੇਰੇ ਕੋਲ ਕਿਸਾਨ ਵਿੰਗ ਪ੍ਰਧਾਨ ਦਾ ਅਹੁਦਾ ਵੀ ਆ। ਤੇ ਤੁਹਾਡੇ ਮੁਕਾਬਲੇ 'ਚ ਇੱਥੇ ਹੋਰ ਬੰਦੇ ਖੜੇ ਆ? ਹਾਂਜੀ ਖੜੇ ਆ ਜੀ। ਹਰ ਪਾਰਟੀ ਦਾ ਇੱਕ ਕੈਂਡੀਡੇਟ ਆ ਪਰ ਕੋਈ ਵੀ ਕਿਸੇ ਪਾਰਟੀ ਵੱਲੋਂ ਨਹੀਂ ਲੜਦੇ। ਅੱਛਾ ਜੋ ਵੀ ਸੀ ਜਿਵੇਂ ਬਾਰਡਰ ਦੀਆਂ ਸਮੱਸਿਆਵਾਂ ਬਾਰਡਰ ਦਾ ਪਿੰਡ ਆ ਬੜੇ ਇਸ ਪਿੰਡ ਦੇ ਵੀ ਮਾੜੇ ਹਾਲਾਤ ਵੇਖੇ ਆ ਤੁਹਾਡੇ ਜ਼ਹਿਨ 'ਚ ਕਿਉਂਕਿ ਨੌਜਵਾਨ ਹੋ ਤਾਂ ਇੱਕ ਕੋਈ ਵਿਜ਼ਨ ਹੈ ਕਿ ਯਾਰ ਜੇ ਮੈਂ ਸਰਪੰਚ ਬਣ ਗਿਆ ਤਾਂ ਪਹਿਲਾਂ ਜਿਹੜੀਆਂ ਸਮੱਸਿਆਵਾਂ ਸੀ ਹਾਲਾਂਕਿ ਸਰਪੰਚ ਕੋਲ ਲਿਮਿਟਡ ਅਧਿਕਾਰ ਹੁੰਦੇ ਆ ਪਰ ਜਿਹੜੇ ਅਧਿਕਾਰ ਹੈਗੇ ਆ ਉਹਨਾਂ ਨੂੰ ਲੈ ਕੇ ਕੋਈ ਉਹਦੇ ਬਾਰੇ ਕੋਈ ਵਿਜ਼ਨ ਹੈ ਤੁਹਾਡਾ ਕਿ ਹਾਂ ਜੇ ਮੈਂ ਬਣ ਗਿਆ ਤਾਂ ਪਿੰਡ ਦਾ ਥੋੜ੍ਹਾ ਬਹੁਤਾ ਤਾਂ ਕੁਝ ਚੀਜ਼ਾਂ ਨੂੰ ਇਹਨਾਂ ਨੂੰ ਲੈ ਕੇ ਸੁਧਾਰ ਕਰੂੰਗਾ? ਮੇਰੇ ਪਿੰਡ ਦੇ ਵਿੱਚ ਸਭ ਨਾਲ ਜ਼ਿਆਦਾ ਪਾਣੀ ਦੀ ਸਮੱਸਿਆ ਜੋ ਕਿ ਪਾਣੀ ਦਾ ਵਿਕਾਸ ਹੀ ਆਣੀਗਾ। ਮੀਂਹ ਪੈ ਜਾਏ ਜਾਂ ਕੁਛ ਵੀ ਹੋ ਜਾਏ ਇੱਥੇ ਪਾਣੀ ਖਲੋ ਜਾਂਦਾ। ਹੁਣ ਥੋੜ੍ਹੇ ਦਿਨ ਹੋਏ ਪਾਣੀ ਖਲੋਤਾ ਸੀਗਾ ਜੋ ਕਿ ਮੈਂ ਆਪਦੇ ਕੋਲੋਂ ਪੈਸਾ ਲੈ ਕੇ ਫੰਡ ਲਾ ਕੇ ਇਸ ਨੂੰ ਇੱਕ ਵਾਰੀ ਸਾਫ਼ ਕੀਤਾ ਜੋ ਕਿ ਵੋਟਾਂ ਲੋਕ ਮੰਗਦੇ ਸੀਗੇ। ਹਰ ਬੰਦਾ ਇੱਥੋਂ ਪਾਣੀ ਤੋਂ ਪਰੇਸ਼ਾਨ ਸੀਗਾ। ਇੱਕ ਵਾਰ ਅਸੀਂ ਕੀਤਾ ਬਾਕੀ ਬੰਦ ਤੋਂ ਬਾਅਦ ਸਾਡੇ ਜਿਵੇਂ ਪਿੰਡ ਦੇ ਪੰਚਾਇਤ ਦੀ ਰਕਬਾ ਵੀ ਕਾਫੀ ਆ ਜੋ ਕਿ ਸਾਨੂੰ ਵਿਕਾਸ ਲਈ ਪਿੰਡ ਦਾ ਰਕਬਾ ਹੀ 50-60 ਕਿੱਲੇ ਰਕਬਾ ਸਾਡੇ ਪਿੰਡ ਦਾ ਪੰਚਾਇਤ ਦਾ ਜੋ ਕਿ 15-16 ਲੱਖ ਰੁਪਇਆ ਸਾਡੇ ਪਿੰਡ ਦੀ ਆਪਦੀ ਆਮਦਨ ਬਣਦੀ ਹੈ। ਅੱਛਾ ਪਿੰਡ ਦੀ ਆਮਦਨ ਹੈਗੀ ਆ? ਹਾਂਜੀ। ਪਿੱਛੇ ਸਰਪੰਚ ਸਾਹਿਬ ਇੱਧਰ ਬੈਠੇ ਆ ਇਹਨੇ ਮੈਨੂੰ ਗਰੰਟੀ 15 ਲੱਖ ਆਈ ਸੀ 15 ਲੱਖ ਆਈ ਸੀ ਪਰ ਉਦੋਂ ਠੇਕਾ ਕਿੱਧਰ ਗਿਆ ਜਮੀਨ ਵਾਲਾ? ਚਲੋ ਹਰ ਬੰਦੇ ਦਾ ਕੰਮ ਕਰਨ ਦਾ ਕੋਈ ਨਾ ਕੋਈ ਤਰੀਕਾ ਹੁੰਦਾ। ਸਰਪੰਚ ਸਾਹਿਬ ਉਦੋਂ ਠੇਕਾ ਡੁੱਕ ਨਹੀਂ ਆਉਂਦਾ ਸੀ? ਠੇਕਾ ਆਉਂਦਾ ਸੀ ਅਸੀਂ ਬੋਰ ਕੰਮ ਕਰਾਇਆ ਨੇ ਬੋਰ ਕਰਾਇਆ ਨੇ ਕਨੈਕਸ਼ਨ ਲਾਏ ਨੇ ਬੋਰ ਚ ਲਾਤਾ ਸਾਰਾ ਕੁਝ? ਨਹੀਂ ਇਹ ਤਾਂ ਬੋਰ ਚ ਲਾਤੇ ਆਂ ਦੇ। ਦੇਖੋ ਸਰ ਮਤਲਬ ਹਰ ਸਾਲ ਜਿਹੜਾ ਪੰਚਾਇਤੀ ਆ ਸਾਡੇ ਕੋਲ 55 ਕਿੱਲੇ ਜ਼ਮੀਨ ਹੈ 15 ਤੋਂ ਲੈ ਕੇ 17-18-19 ਲੱਖ ਤੱਕ ਹਰ ਸਾਲ ਚੜਦਾ ਉਹ ਵੱਖਰਾ ਹੈ। ਜਿਹੜੀਆਂ ਗਰੰਟਾਂ ਸਰਕਾਰ ਤੋਂ ਆਉਂਦੀਆਂ ਉਹ ਵੱਖਰੀਆਂ ਸੀਗੀਆਂ। 15-18 ਲੱਖ ਸਾਲ ਦਾ ਉਹ ਵੱਖਰਾ ਹੁੰਦਾ? ਹਾਂਜੀ ਬਿਲਕੁਲ ਕਰੋੜ ਦੇ ਲੱਗ ਗਏ ਸਾਡਾ ਇਹ 5 ਸਾਲਾਂ ਦਾ ਠੇਕਾ ਹੈ ਜੀ। ਤੇ ਇਸ ਤੋਂ ਇਲਾਵਾ ਜਿਹੜੀਆਂ ਹੋਰ ਗਰੰਟਾਂ ਹੁੰਦੀਆਂ ਸੀ ਪਹਿਲਾਂ ਠੇਕੇ ਵੀ ਘੱਟ ਸੀ ਪਹਿਲੀਆਂ ਇੰਨੇ ਠੇਕੇ ਥੋੜੇ ਹੈਗੇ ਸੀ ਹੁਣ ਵਾਲਾ ਕਰੋੜ ਲੱਗ ਗਿਆ ਨਹੀਂ ਹੁਣ ਤਾਂ ਚੜ ਗਿਆ 25-30 ਹਜ਼ਾਰ ਠੇਕਾ ਹੁੰਦਾ ਸਾਰਾ। ਹਾਂਜੀ ਹੁਣ ਵਾਲਾ ਕਰੋੜ ਬਿਲਕੁਲ ਜੀ ਅੱਗੇ ਜਿਹੜੇ ਦੇਖੋ ਅਸੀਂ ਮੈਂ ਪਹਿਲੇ ਵੀ ਕਿਹਾ ਵੀ ਅਸੀਂ ਇੱਕ ਆਸ ਉਮੀਦ ਨਾਲ ਜੀਨੇ ਆ। ਅਸੀਂ ਜਿਹੜੇ ਨਵੇਂ ਨੌਜਵਾਨ ਆ ਰਹੇ ਆ ਜਾਂ ਚਾਹੇ ਸਾਡੇ ਇੱਥੇ ਕੋਈ ਮਤਲਬ ਕਿਸੇ ਤਰ੍ਹਾਂ ਦਾ ਜਾਤ ਧਰਮ ਦਾ ਨਹੀਂ ਹੈਗਾ ਕੁਛ ਵੀ ਸਾਡੇ ਕੋਲ ਚਾਰ ਸਰਪੰਚ ਹੁਣ ਮੈਦਾਨ ਦੇ ਵਿੱਚ ਨੇ ਤੇ ਅਸੀਂ ਤਾਂ ਇਹਨਾਂ ਨੂੰ ਕਹਿੰਦੇ ਵੀ ਇਹ ਆਪਦਾ ਦੱਸਣ ਵੀ ਅਸੀਂ ਕੀ ਕਰਾਂਗੇ ਆਪਦਾ ਇਤਿਹਾਸ ਦੱਸਣ ਵੀ ਅਸੀਂ ਸਾਡਾ ਆਹ ਹੈਗਾ ਵਾ ਅਸੀਂ ਆਹ ਵਿਕਾਸ ਕਰਾਂਗੇ ਉਸ ਆਧਾਰ ਤੇ ਤੁਸੀਂ ਗੱਲ ਕਰੋ ਵੀ ਅਸੀਂ ਤਾਂ ਕਹਿੰਦੇ ਕੋਈ ਆਉਣ ਵਾਲੇ ਲੋਕਾਂ ਦੀ ਆਉਣ ਵਾਲੇ ਨੌਜਵਾਨਾਂ ਨੂੰ ਜਿਹੜੇ ਉਹਨਾਂ ਦਾ ਜਿਹੜਾ ਜੀਵਨ ਪੱਧਰ ਉੱਚਾ ਹੋ ਸਕੇ। ਜਿਹੜੇ ਹਾਲਾਤ ਪਹਿਲਾਂ ਇਹਨਾਂ ਨੇ ਵੇਖੇ ਕਹਿੰਦੇ ਕਿ ਉਹ ਚਲਾਉਣ ਵਾਲੇ ਲੋਕਾਂ ਦੇ ਘੱਟੋ ਘੱਟ ਆਉਣ ਵਾਲੇ ਸਮੇਂ 'ਚ ਠੀਕ ਹੋ ਜਾਣ। ਬਾਈ ਜੀ ਪੜ੍ਹਾਈ ਪੜ੍ਹੂਈ ਨੂੰ ਲੈ ਕੇ ਇਹਨਾਂ ਪਿੰਡਾਂ 'ਚ ਸਕੂਲ ਸਕਾਲ ਜਾਂ ਐਜੂਕੇਸ਼ਨ ਦੇ ਪ੍ਰਬੰਧ ਹੈਗੇ? ਹੈਗੇ ਆ ਜੀ ਪਲੱਸ 2 ਤੱਕ ਸਰਕਾਰੀ ਸਕੂਲ ਆ ਜੀ ਗਵਰਨਮੈਂਟ ਆ ਕਲੋਨੀ 'ਚ। ਇਸੇ ਪਿੰਡ 'ਚ ਹੀ ਆ? ਹਾਂਜੀ। ਅੱਛਾ ਇਹ ਕਦੋਂ ਕਦੋਂ ਬਣਿਆ? ਇਹ 2-3 ਸਾਲ ਹੀ ਹੋਏ ਤਕਰੀਬਨ ਪਲੱਸ 2 ਪਹਿਲਾਂ ਸੀਗਾ 5ਵੀਂ ਤੱਕ ਫਿਰ 8ਵੀਂ ਦਾ ਹੀ ਹੋਇਆ ਫਿਰ ਪਲੱਸ 2 ਤੱਕ ਹੋ ਗਿਆ। ਅੱਛਾ ਹੁਣ ਤੇ ਉਦੋਂ ਬਾਅਦ ਫਿਰ ਬੱਚੇ ਕਾਲਜ ਚਲੇ ਜਾਂਦੇ ਜਲਾਲਾਬਾਦ? ਨਹੀਂ ਜੀ ਫਾਜ਼ਿਲਕਾ ਐਮਆਰ ਕਾਲਜ। ਅੱਛਾ ਕਾਲਜ ਫਾਜ਼ਿਲਕਾ ਹੈਗਾ? ਹਾਂਜੀ। ਅੱਛਾ ਕਾਲਜ ਵੀ ਹੈਗਾ ਕਹਿੰਦੇ ਤੇ ਇੱਧਰ ਪਿੱਛੇ ਬਾਈ ਹੋਣੀ ਖੜੇ ਨਾਲ ਵਾਲੇ ਪਾਸੇ ਵੀ ਹੋ ਜਾਈਏ ਤਾਂ ਬਾਈ ਜੀ ਸਾਰਿਆਂ ਦੀ ਗੱਲਾਂ ਬਾਤਾਂ ਤੁਸੀਂ ਸੁਣ ਲਈਆਂ ਕੀ ਲੱਗਦਾ ਹੈ ਕਿ ਇਹਨਾਂ ਪਿੰਡਾਂ ਦੇ ਵਿੱਚ ਜੇ ਸਰਪੰਚ ਚੁਣਦਾ ਤਾਂ ਉਹਨੂੰ ਲੈ ਕੇ ਪਹਿਲਾ ਮੁੱਦਾ ਕੀ ਹੋਣਾ ਚਾਹੀਦਾ ਕਿ ਇਸ ਮੁੱਦੇ ਤੇ ਸਰਪੰਚੀ ਹੋਣੀ ਚਾਹੀਦੀ? ਹਾਂਜੀ ਪਤਾ ਕੀ ਗੱਲ ਹੈ ਉਹ ਵੀ ਗੱਲ ਤੁਹਾਡੀ ਸੱਚੀ ਆ। ਅੱਜ ਤੋਂ ਆਪਾਂ ਮੈਂ ਤਾਂ ਆਪਦੀ ਉਮਰ ਵੇਣਾ ਸਾਡੇ ਵਾਧੂ ਸਰਪੰਚ ਬਣ ਗਿਆ ਉਹ ਜਿੰਨਾ ਕੁ ਹੁੰਦਾ ਆਪਦਾ ਵਿਕਾਸ ਕਰਦੇ ਦੂਜਾ ਆਪਦਾ ਕੋਈ ਕਰਕੇ ਤੇ ਚੱਲ
ਅੱਛਾ ਵਿਕਾਸ ਹੁੰਦਾ ਪਰ ਉਹ ਪਿੰਡ ਦਾ ਨਹੀਂ ਹੁੰਦਾ ਹੋਇਆ ਵਿਕਾਸ ਵੀ ਜਿਹੜਾ ਕੋਈ ਛੜਕਾ ਛੁੜਕਾ ਬਣਨ ਵਾਲੀਆਂ ਬਣੀਆਂ ਹੈ ਛੜਕਾ ਛੁੜਕਾ ਬਣਨ ਵਾਲੀਆਂ ਬਣੀਆਂ ਜਿਹੜੇ ਕੋਈ ਪੁਲੀ ਪੈਣ ਵਾਲੀ ਉਹ ਪਈ ਆ ਇਧਰੋਂ ਕੰਨ ਚੋਂ ਮੇਰੇ ਇੱਕ ਹੋਰ ਫੂਕ ਮਾਰੀ ਇਹਨਾਂ ਨੇ ਆਂਦੇ ਮੌਜੂਦਾ ਸਰਪੰਚ ਦੇ ਭਰਾ ਤੁਸੀਂ ਹਾਂਜੀ ਹਾਂਜੀ ਭਰਾ ਹੈ ਹਾਂਜੀ ਹਾਂਜੀ ਕੰਮ ਕੁਮ ਕੀਤਾ ਫਿਰ ਤੁਸੀਂ ਕੀਤੇ ਜੀ ਕੀਤੇ ਜਿਹੜੇ ਜਿੰਨੇ ਕੋਏ ਉਹਨੇ ਕੀਤੇ ਆ ਉਹਨੇ ਤੁਸੀਂ ਕਹੀ ਜਾਂਦੇ ਵਿਕਾਸ ਆਪਦਾ ਵੀ ਹੋਈ ਜਾਂਦਾ ਨਾਲ ਨਹੀਂ ਆਪਦਾ ਕੀਤਾ ਕਿ ਪਿੰਡ ਦਾ ਆਪਦਾ ਵੀ ਹੁੰਦਾ ਨਾਲ ਅਫਸਰਾਂ ਵੀ ਖਾਣੇ ਹੁੰਦੇ ਸਾਰੇ ਰਲ ਕੇ ਖਾਣੇ ਹੁੰਦੇ ਕੋਈ ਵੀ ਅਫਸਰ ਕੋਈ ਤਾਂ ਕੋਈ ਕੰਮ ਨਹੀਂ ਕਰਦਾ ਜਿੱਥੇ ਮਰਜ਼ੀ ਚਲਾ ਜੇ ਅਫਸਰ ਕੋਲ ਚਲਾ ਜੇ ਉਹਨੇ ਪਹਿਲਾਂ ਆਪਦਾ ਹਿੱਸਾ ਮੰਗਣਾ ਜੋ ਪਹਿਲਾਂ ਸਰਕਾਰਾਂ ਸੀਗਾ ਉਹਨਾਂ ਸਿਸਟਮ ਵੀ ਮਾੜਾ ਸੀਗਾ ਪਰ ਹੁਣ ਸਰਕਾਰ ਆਈ ਹੁਣ ਸਰਪੰਚ ਨੂੰ ਵੀ ਮੌਕਾ ਮਿਲੂ ਕੰਮ ਦਾ ਚਲੋ ਤਾਂ ਤੁਹਾਡੀ ਪਾਰਟੀ ਤੁਸੀਂ ਕਰੋ ਪਾਰਟੀ ਵਾਲੀ ਗੱਲ ਕਰਨੀ ਆ ਤੁਹਾਡੀ ਪਾਰਟੀ ਸਰਕਾਰ ਆ ਤਾਂ ਬਾਈ ਜੀ ਕੀ ਲੱਗਦਾ ਇਧਰ ਨਵਾਂ ਮੁੰਡਾ ਵੀ ਖੜ ਗਿਆ ਤੇ ਜਾਂ ਬਾਕੀ ਹਾਲਾਤ ਨੇ ਮੁੰਡਾ ਬਹੁਤ ਬੱਚਾ ਨਹੀਂ ਇਹ ਕਿ ਜੀ ਵਧੀਆ ਸੀ ਸਾਰੇ ਪਿੰਡ ਹੀ ਨੂੰ ਕਿਹਾ ਵਧੀਆ ਕੰਮ ਕਰੋ ਪਿੰਡ ਦਾ ਸਾਡੀ ਸੋਭਾ ਜੀ ਜੇ ਉਹੋ ਜਿਹੇ ਕੰਮ ਨਾ ਕਰੋ ਕੋਈ ਗਾਲੀਆਂ ਹੁਣ ਕੱਲ ਵੇਖ ਮੋਟਰ ਲਾ ਕੇ ਵੇਖ ਲੋ ਖਾਲੀਆਂ ਨਾਲੀਆਂ ਕੋਈ ਵਿਕਾਸ ਤਾਂ ਇੱਥੋਂ ਪਤਾ ਲੱਗ ਰਿਹਾ ਕਿੰਨੇ ਕੀਤਾ ਕਿੰਨੇ ਨਹੀਂ ਕੀਤਾ ਜੀ ਅੱਛਾ ਪਿੰਡ ਦੇ ਵਿੱਚ ਪੜ੍ਹੇ ਲਿਖੇ ਲੋਕ ਕਿੰਨੇ ਕਾ ਆ ਵੀਰ ਮੋਟਰਸਾਈਕਲ ਆ ਵੀਰੇ ਆ ਜਾ ਕਹਿਣ ਨੂੰ ਆ ਜਾ ਉਹ ਚੱਲ ਮੈਂ ਆ ਜਾਣਾ ਤੂੰ ਨਹੀਂ ਆਉਣਾ ਤਾਂ ਅੱਛਾ ਵੀਰ ਪਿੰਡ ਦੇ ਵਿੱਚ ਨੌਕਰੀਆਂ ਨੌਕਰੀਆਂ ਤੇ ਕਿੰਨੇ ਕੁ ਲੋਕ ਹੈ ਨੌਕਰੀ ਪੇਸ਼ਾ ਕਿੰਨੇ ਕਿ ਨੇ ਤੁਹਾਡੇ ਵਹਿੰਦਿਆਂ ਵਹਿੰਦਿਆਂ ਪਿੰਡ ਦਾ ਲੈਵਲ ਕੁਛ ਠੀਕ ਹੋਇਆ ਬਸ ਲੈਵਲ ਤਾਂ ਮਤਲਬ ਥੋੜੇ ਮੁੰਡੇ ਮੇਨ ਮੇਨ ਲੱਗੇ ਕੋਈ ਆਰਮੀ ਚ ਲੱਗੇ ਕੋਈ BSF ਚ ਹੈਗੇ ਨੇ ਬਾਕੀ ਹੋਰ ਤਾਂ ਕੋਈ ਪ੍ਰਾਈਵੇਟ ਤਾਂ ਨੌਕਰੀ ਕੋਈ ਕੋਈ ਸੁਵਿਧਾ ਸੈਂਟਰ ਚ ਕੋਈ ਦੋ ਮੁੰਡੇ ਲੱਗੇ ਹੋਏ ਨੇ ਬਸ ਇਹੋ ਹੀ ਆ ਬਸ ਅੱਛਾ ਬਾਰਡਰ ਤੇ ਚੱਲਦਿਆਂ ਕਿੰਨੀਆਂ ਕੁ ਦਿੱਕਤਾਂ ਇੱਥੇ ਦਿੱਕਤਾਂ ਤਾਂ ਬਹੁਤ ਆ ਤੁਹਾਨੂੰ ਪਤਾ ਹੀ ਆ ਸਾਰਾ ਇੱਥੇ ਜਿੱਦਾਂ ਸਾਡੀ ਪੈਲੀ ਤਾਂ ਪਾਰ ਹੀ ਆ ਤਾਰਾਂ ਤੋਂ ਪਾਰ ਆ ਜਿੱਦਾਂ ਸੁਬਹਾ 9 ਵਜੇ ਦਾ ਟਾਈਮ ਆ ਕਾਰਡ ਤੇ ਐਂਟਰੀ ਹੋ ਕੇ ਜਾਣੀ ਅੰਦਰ ਜੇ ਲੇਬਰ ਜਾਣੀ ਪਰਚੀ ਬਣਾਉਣੀ ਪੈਣੀ ਹੁੰਦੀ ਤੇ ਸ਼ਾਮ ਤੋਂ ਫਿਰ 5 ਵਜੇ ਤਾਂ ਬਾਹਰ ਦਾ ਨਿਕਲਣ ਦਾ ਟਾਈਮ ਆ ਜਿਹੜਾ ਮਤਲਬ ਕੰਮ ਤਾਂ ਤਕਰੀਬਨ ਗਰਮੀ ਚ ਕਰਨਾ ਪੈਂਦਾ ਕਾਰਡ ਹੈਗਾ ਜੇ ਚੋ ਨਹੀਂ ਇਸ ਟਾਈਮ ਘਰੇ ਪਿਆ ਅੱਛਾ ਜਦੋਂ ਤੁਸੀਂ ਉਧਰ ਜਾ ਵੜਦੇ ਆ ਤੇ ਪਾਕਿਸਤਾਨੀਆਂ ਨੇ ਵੀ ਆਦੋ ਕੋਈ ਲਾਇਆ ਵਾ ਕਿ ਜਦੋਂ ਤੁਹਾਡੇ ਕੋਲੇ ਫਿਰਦੇ ਰਹਿੰਦੇ ਹੋ ਜਿੱਦਾਂ ਜੀਰੋ ਲੈਣਾ ਪਿੱਲਰ ਆ ਮਤਲਬ ਉਹ ਤਾਂ ਪਾਰਲੀ ਸਾਈਡ ਉਹਨਾਂ ਦਾ ਝੋਨਾ ਹੀ ਲੱਗਿਆ ਹੋਇਆ ਮਤਲਬ ਉਹਨਾਂ ਵੱਢ ਲਿਆ ਕੁਝ ਤੁਹਾਨੂੰ ਦੁਬਾਰਾ ਲਾਇਆ ਅੱਛਾ ਜਿਵੇਂ ਆਪਣੇ ਆ ਵੀ ਆ ਜਿਓ ਮੋਟਰਸਾਈਕਲ ਨੂੰ ਵੱਟ ਸਮਝ ਲਓ ਆ ਆਪਣਾ ਝੋਨਾ ਲੱਗਾ ਇੱਧਰ ਉਹਨਾਂ ਦਾ ਲੱਗਾ ਵੱਟ ਨਾ ਵੱਟ ਲੱਗਦੀ ਹੈ ਨਹੀਂ ਨਹੀਂ ਰਸਤਾ ਜੀ ਵਿੱਚ ਰਸਤਾ ਹਾਂਜੀ ਰਸਤਾ ਹੈ ਕਿੰਨਾ ਕੁ ਚੌੜਾ ਰਸਤਾ ਹੋਊਗਾ ਮਤਲਬ 12 ਫੁੱਟ ਦਾ ਹੋਊਗਾ ਵਿੱਚ ਜਿੱਦਾਂ 12 ਫੁੱਟ ਦੋ ਇੱਕ ਸਾਡਾ ਆਪਣਾ ਰਸਤਾ ਇੰਡੀਆ ਦਾ ਇੱਕ ਉਹਨਾਂ ਦਾ ਪਾਕਿਸਤਾਨ ਦਾ ਰਸਤਾ ਉਹ ਉੱਥੇ ਆ ਖੜੇ ਹੁੰਦੇ ਆ ਕਈ ਵਾਰੀ ਮਿਲਦੇ ਆ ਨਹੀਂ ਨਹੀਂ ਮਿਲਦੇ ਤੇ ਨਹੀਂ ਬਿਲਦੇ ਮਿਲਦੇ ਤੇ ਨਹੀਂ ਸਤਾਈ ਬਹੁਤ ਆ ਪੁਆ ਦੀ ਅੱਛਾ ਉਧਰ ਚੱਕ ਨਹੀਂ ਦਿੰਦੇ ਬਾਲਾ ਨਹੀਂ ਚੱਕ ਨਾ ਤਾਂ ਗੱਲ ਨਹੀਂ ਕਰ ਦਿੰਦੇ ਗੱਲਬਾਤ ਨਹੀਂ ਕਰ ਸਕਦੇ ਆਪਾਂ ਵੇਖਣੀ ਅੱਛਾ ਕੋਲੇ ਮੁਲਾਜ਼ਮ ਹੁੰਦੇ ਵੀ ਹਾਂ ਮੁਲਾਜ਼ਮ ਨਾਲ ਹੁੰਦੇ ਨੇ ਸਕਿਉਰਟੀ ਗਾਰਡ ਹੁੰਦੇ ਨੇ ਸਾਡੇ ਕੋਲ ਤੇ ਉਹ ਤੇ ਤਲਾਸ਼ੀ ਤੁਸੀਂ ਲੈ ਜਾ ਲੈ ਕੇ ਭੇਜਦੇ ਆ ਫਿਰ ਹਾਂ ਚੈੱਕ ਕਰਕੇ ਭੇਜਦੇ ਆ ਬਾਕੀ ਕਿਤੇ ਵਾਰਦਾਤ ਪਾਸ ਵੀ ਹੋ ਜਾਂਦਾ ਸੀ ਪਹਿਲੇ ਬਾਹਰ ਹੋ ਜਾਂਦਾ ਸਾਨੂੰ ਪਤਾ ਨਾ ਪਿਆ ਅੱਛਾ ਸਾਈ ਸਾਰੇ ਬੰਨੇ ਹੋ ਜਾਂਦੀ ਹੈ ਓਕੇ ਅੱਛਾ ਕੀ ਲੱਗਦਾ ਵੀਰ ਸਰਪੰਚੀ ਵੋਟਾਂ ਨੂੰ ਲੈ ਕੇ ਫਿਰ ਕੀ ਮੁੱਖ ਮੁੱਦਾ ਕੀ ਹੋਣਾ ਚਾਹੀਦਾ ਸਰਪੰਚ ਨੂੰ ਆਪਣਾ ਇਹੋ ਮੁੱਦਾ ਜਿਵੇਂ ਹੁਣ ਪਿੰਡ ਦੇ ਸਾਫ ਸਫਾਈ ਦੇਖ ਹੀ ਲਓ ਹਾਲ ਤੁਸੀਂ ਕੀ ਹਾਲ ਆ ਹਾਂ ਜਿੱਦਾਂ ਸਾਫ ਸਫਾਈ ਹੋਵੇ ਵਧੀਆ ਜਿਵੇਂ ਜਿੱਦਾਂ ਖਾਲੀ ਜਗ੍ਹਾ ਪਈ ਰੁੱਖ ਲੱਗੇ ਵਾਤਾਵਰਨ ਕੋਈ ਸਾਫ ਹੋਵੇ ਗਲੀਆਂ ਸਾਫ ਹੋਣ ਨਾਲੀਆਂ ਬਣ ਪੱਕੀਆਂ ਰੁੱਖਾ ਬਣ ਜਾ ਇੱਥੇ ਘਟੇ ਹਾਂ ਬਾਈ ਇਹ ਭੱਟ ਰਹੇ ਬਸ ਹੋਰ ਤਾਂ ਕੀ ਬਸ ਇਹ ਕੋਈ ਮੇਨ ਮੁੱਦੇ ਇਹੋ ਹੀ ਹੁੰਦੇ ਸਰਪੰਚ ਦੇ ਜਿਹੜਾ ਵਸ ਇਹੋ ਹੀ ਕੁਛ ਹੁੰਦਾ ਤਾਂ ਕਹਿੰਦੇ ਨੇ ਜੀ ਪਿੰਡ ਦਾ ਵਿਕਾਸ ਹੋਵੇ ਕਿਉਂਕਿ ਜਿਹੜਾ ਕਹਿੰਦੇ ਕਿ ਇੱਥੇ ਹੋਣਾ ਰੁੱਖਾ ਭਰ ਨਜ਼ਰ ਆਉਂਦਾ ਘੱਟੋ ਘੱਟ ਰੌਣਕ ਇਸ ਪਿੰਡ ਦੇ ਵਿੱਚ ਨਜ਼ਰ ਆਵੇ ਤਾਂ ਖੈਰ ਇਹ ਭਾਰਤ ਪਾਕਿਸਤਾਨ ਬਾਰਡਰ ਦਾ ਅਖੀਰਲਾ ਪਿੰਡ ਹੈ ਜੀ ਪੱਕਾ ਚਿਸ਼ਤੀ ਇਸ ਪਿੰਡ ਨੇ ਜੰਗਾਂ ਦਾ ਸੰਤਾਪ ਵੀ ਭੋਗਿਆ ਪਰ ਵਿਕਾਸ ਪੱਖੋਂ ਕਹਿੰਦੇ ਕਿ ਹਲੇ ਵੀ ਅਸੀਂ ਵਾਂਝੇ ਹਾਂ ਸੋਚਦੇ ਨੇ ਉਮੀਦ ਰੱਖਦੇ ਨੇ ਕਿ ਸ਼ਾਇਦ ਆਉਣ ਵਾਲਾ ਸਮਾਂ ਚੰਗਾ ਹੋਵੇ ਸਰਪੰਚੀ ਨੂੰ ਲੈ ਕੇ ਕੁਝ ਐਸੀ ਹਲਚਲ ਇਸ ਬਾਰਡਰ ਦੇ ਪਿੰਡ ਦੀ ਹੈ ਕੈਮਰਾਮੈਨ ਜਤਿੰਦਰ ਸਿੱਧੂ ਤੇ ਸਥਾਨਕ ਸਹਿਯੋਗੀ ਪ੍ਰਦੀਪ ਦੇ ਨਾਲ ਨਪਿੰਦਰ ਸਿੰਘ ਬਰਾੜ ਨਿਊਜ਼ 18 ਪੱਕਾ ਚਿਸ਼ਤੀ ਫਾਜ਼ਿਲਕਾ।